ਹੈਲੋ ਸਟੂਡੈਂਟਸ, ਵੈਲਕਮ ਯੂ ਆਲ ਔਨ ਸੀਬੀਐਸਈ ਸਿੱਖਿਆ ਆਨਲਾਈਨ ਪਲੇਟਫਾਰਮ। ਸਟੂਡੈਂਟਸ, ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੈ, ਅੱਜ PSSB ਦੇ ਵੱਲੋਂ ਕਲੈਰੀਕਲ ਦੀ ਨੋਟੀਫਿਕੇਸ਼ਨ ਇਸ਼ੂ ਕਰ ਦਿੱਤੀ ਗਈ ਹੈ। ਡਿਟੇਲ ਨੋਟੀਫਿਕੇਸ਼ਨ ਆਪਾਂ ਡਿਸਕਸ ਕਰਾਂਗੇ, ਕੀ ਕੁਝ ਨੋਟੀਫਿਕੇਸ਼ਨ ਹੈਗਾ, ਕੀ ਤੁਹਾਡਾ ਟਾਈਪਿੰਗ ਟੈਸਟ ਹੋਵੇਗਾ, ਕੀ ਉਸ ਵਿੱਚ ਐਲੀਜੀਬਿਲਿਟੀ ਮੰਗੀ ਗਈ ਹੈ, ਕੀ ਏਜ ਕ੍ਰਾਈਟੇਰੀਆ A to Z ਆਪਾਂ ਚੀਜ਼ ਨੂੰ ਡਿਸਕਸ ਕਰਾਂਗੇ। ਸਭ ਤੋਂ ਪਹਿਲਾਂ ਤਾਂ ਜਿਵੇਂ ਕਿ ਸਕਰੀਨ ਤੇ ਨੋਟੀਫਿਕੇਸ਼ਨ ਤੁਸੀਂ ਦੇਖ ਸਕਦੇ ਹੋਵੋਗੇ, 917 ਵੈਕੈਂਸੀਜ਼, ਜੋ ਕਿ ਇਹ ਐਡਵਰਟਾਈਜ਼ਮੈਂਟ ਨੰਬਰ 03 ਆਫ 2022 ਕਲਰਕ ਕਮ ਡਾਟਾ ਐਂਟਰੀ ਆਪਰੇਟਰ 917 ਵੈਕੈਂਸੀਜ਼ ਆਊਟ ਹੋਈਆਂ ਨੇ PSSB ਕਲਰਕ ਵੱਲੋਂ, ਹੈ ਨਾ। ਤਾਂ ਜਿੰਦੇ ਵਿੱਚ ਇਹਨਾਂ ਨੇ ਡਿਟੇਲਡ ਨੋਟੀਫਿਕੇਸ਼ਨ ਇਸ਼ੂ ਕਰ ਦਿੱਤੀ ਗਈ ਹੈ। ਤੁਸੀਂ PSSB ਦੀ ਆਫੀਸ਼ੀਅਲ ਵੈਬਸਾਈਟ ਤੇ ਜਾ ਕੇ ਇਸ ਨੂੰ ਡਾਊਨਲੋਡ ਕਰ ਸਕਦੇ ਹੋ। ਸਭ ਤੋਂ ਪਹਿਲਾਂ ਤਾਂ ਆਪਾਂ ਮੇਨਸ ਕੀ ਹੁੰਦੀਆਂ ਨੇ, ਮੇਨ ਹੁੰਦੀ ਹੈ ਡੇਟ, ਉਸ ਤੋਂ ਇਲਾਵਾ ਐਲੀਜੀਬਿਲਿਟੀ ਹੁੰਦੀ ਹੈ, ਐਗਜ਼ਾਮ ਕ੍ਰਾਈਟੇਰੀਆ ਹੁੰਦੀ ਹੈ, ਫੀਸ ਹੁੰਦੀ ਹੈ ਨਾ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਆਪਣੇ ਡੇਟਸ ਬਾਰੇ। ਸਭ ਤੋਂ ਪਹਿਲਾਂ ਤਾਂ ਡੇਟਸ ਦੇ ਵਿੱਚ ਕੀ ਹੈ ਰਾਜੇ, ਜੋ ਇਹਨਾਂ ਨੇ 6 ਮਈ ਨੂੰ ਨਿਊਜ਼ਪੇਪਰ ਵਿੱਚ ਇੱਕ ਐਡਵਰਟਾਈਜ਼ਮੈਂਟ ਇਸ਼ੂ ਕੀਤੀ ਸੀ, ਇੱਕ ਨੋਟਿਸ ਇਸ਼ੂ ਕੀਤਾ ਸੀਗਾ ਨਾ। ਤਾਂ ਉਸ ਦੀ ਆਨਲਾਈਨ ਫਾਰਮ ਜਿਹੜੇ ਹੈਗੇ ਨੇ ਉਹ ਕੱਲ ਸ਼ਾਮ ਤੋਂ ਸਟਾਰਟ ਹੋ ਚੁੱਕੇ ਨੇ ਨਾ। ਤਾਂ ਤੁਸੀਂ ਦੇਖ ਸਕਦੇ ਹੋ ਆਪਣਾ 15 ਜੂਨ ਤੱਕ ਇਸ ਦੇ ਆਨਲਾਈਨ ਫਾਰਮ ਜਿਹੜੇ ਤੁਸੀਂ ਫਾਰਮ ਫਿਲ ਕਰ ਸਕਦੇ ਹੋ। 15 ਜੂਨ ਤੱਕ ਇਸ ਦੇ ਆਨਲਾਈਨ ਫਾਰਮ ਰਹਿਣਗੇ ਨਾ। ਐਂਡ ਫੀਸ ਤੁਸੀਂ 18/6 ਤੱਕ ਫਿਲ ਕਰ ਸਕਦੇ ਹੋ। 18/6 ਤੱਕ ਤੁਸੀਂ ਆਨਲਾਈਨ ਫੀਸ ਵੀ ਭਰਵਾ ਸਕਦੇ ਹੋ। ਐਂਡ SBI ਤੋਂ ਵੀ ਤੁਸੀਂ ਫੀਸ ਜਮ੍ਹਾਂ ਕਰਵਾ ਸਕਦੇ ਹੋ ਨਾ। ਤਾਂ 18/6 ਤੱਕ ਇਸ ਫੀਸ ਵੀ ਭਰਵਾ ਸਕਦੇ ਹੋ। ਇਸ ਤੋਂ ਇਲਾਵਾ 15 ਕੱਲ ਜਿਨ੍ਹਾਂ ਨੇ ਆਫੀਸ਼ੀਅਲੀ ਕਿਹਾ ਵੀ ਕੱਲ ਦੇ ਅਸੀਂ ਫਾਰਮ ਸਟਾਰਟ ਕਰ ਦਿੱਤੇ ਗਏ ਨੇ। 15 ਜੂਨ ਤੱਕ ਇਸ ਦੇ ਫਾਰਮ ਜਿਹੜੇ ਨੇ ਉਸੇ ਸਬਮਿਟ ਹੋਣਗੇ ਸਾਰੇ, ਠੀਕ ਹੈ ਜੀ। 917 ਵੈਕੈਂਸੀਜ਼ ਦਾ ਇਹਨਾਂ ਨੇ ਜਿਹੜਾ ਕੈਟਾਗਰੀ ਵਾਈਜ਼ ਇਹਨਾਂ ਨੇ ਡਿਵਾਈਡੇਸ਼ਨ ਕੀਤੀ ਹੈ, ਇਹਨਾਂ ਨੇ ਡਿਪਾਰਟਮੈਂਟ ਵਾਈਜ਼ ਮੇਨਲੀ ਕੀਤੀ ਹੈ, ਠੀਕ ਹੈ। ਤਾਂ ਇਸ ਦੀ ਐਡਵਰਟਾਈਜ਼ਮੈਂਟ ਸਾਰੀ ਸਾਡੀ ਐਪ ਤੇ ਮਿਲ ਜਾਵੇਗੀ। ਸਾਰੇ ਇਹਨਾਂ ਨੇ ਡਿਪਾਰਟਮੈਂਟਸ ਮੈਂਸ਼ਨ ਕੀਤੇ ਨੇ, ਕਿਹੜੇ ਡਿਪਾਰਟਮੈਂਟਸ ਕਿੰਨੀਆਂ ਨੇ, ਕਿਹੜੇ ਡਿਪਾਰਟਮੈਂਟਸ ਕਿੰਨੀਆਂ ਵੈਕੈਂਸੀਜ਼ ਨੇ, ਹੈ ਨਾ। ਤਾਂ ਤੁਸੀਂ ਸਾਰਾ ਕੁਝ ਦੇਖ ਸਕਦੇ ਹੋ। ਇਸ ਤੋਂ ਇਲਾਵਾ ਆਪਣੇ ਮੇਨ ਚੀਜ਼ ਕੀ ਹੈ ਆਪਣੇ ਕੋਲ ਰਾਜੇ, ਆਪਣੇ ਕੋਲ ਹੈਗੀ ਕੁਆਲੀਫਿਕੇਸ਼ਨ ਹੋ ਗਈ ਹੈ ਨਾ। ਸਭ ਤੋਂ ਪਹਿਲਾਂ ਕਿ ਇਹਨਾਂ ਨੇ ਆਖਿਆ ਵਿਦਿਅਕ ਯੋਗਤਾ। ਸਭ ਤੋਂ ਪਹਿਲਾਂ ਵਿਦਿਅਕ ਯੋਗਤਾ ਰਾਜੇ, ਵਿਦਿਅਕ ਯੋਗਤਾ ਵਿੱਚ ਇਹਨਾਂ ਨੇ ਸਭ ਤੋਂ ਪਹਿਲਾਂ ਕੀ ਹੈ, ਤੁਸੀਂ ਗ੍ਰੈਜੂਏਸ਼ਨ ਕੀਤੀ ਹੋਣੀ ਚਾਹੀਦੀ ਹੈ। ਸਭ ਤੋਂ ਮੇਨ ਤੁਹਾਡੀ ਵਿਦਿਅਕ ਯੋਗਤਾ ਇਹੀ ਹੈ। ਦੂਸਰੀ ਮੇਨ ਯੋਗਤਾ ਅਗਰ ਆਪਾਂ ਪਹਿਲੀ ਮੰਨੀਏ ਤਾਂ ਪੰਜਾਬੀ ਕੀਤੀ ਹੋਣੀ ਚਾਹੀਦੀ ਹੈ 10ਵੀਂ ਦੇ ਵਿੱਚ। ਦੂਸਰੀ ਮੰਨੀਏ ਤਾਂ ਤੁਸੀਂ ਗ੍ਰੈਜੂਏਸ਼ਨ ਕੀਤੀ ਹੋਣੀ ਚਾਹੀਦੀ ਹੈ। ਤੀਸਰੀ ਮੰਨੀਏ ਤਾਂ 120 ਘੰਟਿਆਂ ਦਾ ਕੰਪਿਊਟਰ ਸਰਟੀਫਿਕੇਟ ਹੋਣਾ ਚਾਹੀਦਾ ਹੈ। ਤਾਂ ਇਹ ਐਲੀਜੀਬਿਲਿਟੀ ਤੁਹਾਡੇ ਸਾਹਮਣੇ ਆ ਰਾਜੇ। ਤਾਂ ਤੁਸੀਂ ਕੀ ਹੈ ਆਪਣੇ ਕੋਲ ਤੁਸੀਂ ਬੈਚਲਰ ਡਿਗਰੀ ਕੀਤੀ ਹੋਣੀ ਚਾਹੀਦੀ ਹੈ, ਇਹਨਾਂ ਨੇ ਮੇਨਲੀ ਮੈਂਸ਼ਨ ਕੀਤਾ ਹੈ ਨਾ। ਦੂਸਰੀ ਚੀਜ਼ ਇਹਨਾਂ ਨੇ ਕੀ ਮੈਂਸ਼ਨ ਕੀਤੀ ਰਾਜੇ, ਦੂਸਰੀ ਚੀਜ਼ ਇਹਨਾਂ ਨੇ ਮੈਂਸ਼ਨ ਕੀਤੀ ਹੈ ਵੀ ਤੁਸੀਂ ਆਪਣੇ 120 ਘੰਟੇ ਦਾ ਕੰਪਿਊਟਰ ਸਰਟੀਫਿਕੇਟ ਵੀ ਤੁਹਾਡੇ ਕੋਲ ਹੋਣਾ ਚਾਹੀਦਾ ਨਾ। ਇਸ ਤੋਂ ਇਲਾਵਾ ਤੁਸੀਂ 10ਵੀਂ ਦੇ ਵਿੱਚ ਪੰਜਾਬੀ ਵੀ ਕੀਤੀ ਹੋਣੀ ਚਾਹੀਦੀ ਹੈ ਵੀ ਇਹਨਾਂ ਨੇ ਕਿਹਾ ਹੈ। ਇਸ ਤੋਂ ਇਲਾਵਾ ਜੋ ਐਗਜ਼ਾਮ ਹੋਵੇਗਾ, ਐਗਜ਼ਾਮ ਦੇ ਵਿੱਚ ਰਿਟਨ ਵੀ ਹੋਵੇਗਾ ਰਾਜੇ। ਐਂਡ ਜੋ ਕਿ ਆਪਣੇ ਕੋਲ ਪੰਜਾਬੀ ਐਂਡ ਇੰਗਲਿਸ਼ ਟਾਈਪਿੰਗ ਦਾ ਜੋ ਰਿਕਰੂਟਿੰਗ ਅਥਾਰਟੀ ਐਗਜ਼ਾਮ ਲਵੇਗੀ ਉਹ ਵੀ ਤੁਹਾਨੂੰ ਕਲੀਅਰ ਕਰਨਾ ਪਏਗਾ, ਮੀਨਸ ਰਿਟਨ ਕਲੀਅਰ ਕਰਨਾ ਪਏਗਾ। ਉਸ ਤੋਂ ਇਲਾਵਾ ਫਿਰ ਟਾਈਪਿੰਗ ਟੈਸਟ ਕਲੀਅਰ ਕਰਨਾ ਪਏਗਾ। ਐਂਡ ਮੇਨਲੀ ਪੰਜਾਬੀ ਦੇ ਵਿੱਚ ਇਹਨਾਂ ਨੇ ਰਾਵੀ ਫਾਊਂਟ ਦੀ ਡਿਮਾਂਡ ਕੀਤੀ ਹੈ, ਠੀਕ ਹੈ ਜੀ। ਤਾਂ ਇਸ ਤੋਂ ਇਲਾਵਾ ਉਮਰ ਸੀਮਾ ਦੇ ਵਿੱਚ ਇਹਨਾਂ ਨੇ ਕਿੰਨਾ ਕਿਹਾ, 18 ਤੋਂ 37 ਸਾਲ ਇਹਨਾਂ ਨੇ ਮੇਨਲੀ ਉਮਰ ਸੀਮਾ ਮੰਗੀ, 18 ਤੋਂ 37 ਸਾਲ, ਠੀਕ ਹੈ ਜੀ। ਉਸ ਤੋਂ ਇਲਾਵਾ ਅਗਰ ਆਪਾਂ ਗੱਲ ਕਰੀਏ ਅਨੁਸੂਚਿਤ ਜਾਤੀਆਂ, ਪਿਛੜੀ ਸ਼੍ਰੇਣੀ ਜਾਤੀ ਮੀਨਸ SC ਐਂਡ BC ਕੈਟਾਗਰੀ ਵਾਸਤੇ ਇਹਨਾਂ ਨੇ 42 ਸਾਲ ਉਮਰ ਮੈਕਸਿਮਮ ਮੰਗੀ। ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਰਾਜੇ ਰਾਜ ਐਂਡ ਕੇਂਦਰੀ ਸਰਕਾਰ ਦੇ ਵਿੱਚ ਜੋ ਕਰਮਚਾਰੀ ਜੌਬ ਕਰ ਰਹੇ ਨੇ, ਮੀਨਸ ਜੋ ਸਰਕਾਰੀ ਜੌਬ ਤੇ ਆਲਰੇਡੀ ਬੰਦੇ ਲੱਗੇ ਹੋਏ ਨੇ, ਉਹ 45 ਸਾਲ ਤੱਕ ਉਮਰ ਤੱਕ ਆਪਣੇ ਫਾਰਮ ਫਿਲ ਕਰ ਸਕਦੇ ਨੇ, ਠੀਕ ਹੈ। ਐਕਸ ਸਰਵਿਸਮੈਨ ਦੀ ਇਹਨਾਂ ਨੇ ਵੀ 3 ਸਾਲ ਦੀ ਉੱਪਰਲੀ ਛੋਟ ਦਿੱਤੀ ਗਈ ਹੈ। ਤਾਂ ਇਹ ਸਾਰੀਆਂ ਛੋਟਸ ਪੜ੍ਹ ਸਕਦੇ ਹੋ। ਇਸ ਤੋਂ ਇਲਾਵਾ ਹੈਂਡੀਕੈਪਟ ਕੈਟਾਗਰੀ ਵਾਸਤੇ 10 ਸਾਲ ਦੀ ਛੋਟ ਹੈ, ਠੀਕ ਹੈ ਰਾਜੇ। ਤਾਂ ਇਹ ਸਾਰੀ ਕੈਟਾਗਰੀ ਤੁਸੀਂ ਦੇਖ ਸਕਦੇ ਹੋ। ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਤਾਂ ਫੀਸ ਇਹਨਾਂ ਨੇ 1000 ਰੁਪਏ ਰੱਖੀ ਹੈ ਆਮ ਵਰਗ ਵਾਸਤੇ, ਠੀਕ ਹੈ ਰਾਜੇ। ਉਸ ਤੋਂ ਇਲਾਵਾ ਸੁਤੰਤਰਤਾ ਸੰਗਰਾਮੀ ਐਂਡ ਖਿਡਾਰੀਆਂ ਵਾਸਤੇ, ਮੀਨਸ ਸਪੋਰਟਸ ਕੈਟਾਗਰੀ ਵਾਸਤੇ SC ਐਂਡ BC ਵਾਸਤੇ 250 ਰੁਪਏ, ਐਕਸ ਸਰਵਿਸਮੈਨ ਵਾਸਤੇ 200 ਰੁਪਏ, ਠੀਕ ਹੈ। ਐਂਡ ਹੈਂਡੀਕੈਪਟ ਵਾਸਤੇ ਇਹਨਾਂ ਨੇ 500 ਰੁਪਏ ਫੀਸ ਰੱਖੀ ਰਾਜੇ, ਠੀਕ ਹੈ ਰਾਜੇ। ਐਂਡ ਇਹਨਾਂ ਨੇ ਵਿਦਿਅਕ ਯੋਗਤਾ, ਹੁਣ ਵਿਦਿਅਕ ਯੋਗਤਾ ਆਪਣੀ ਚੋਣ ਵਿਧੀ ਕੀ ਹੈ, ਵਿਦਿਅਕ ਯੋਗਤਾ ਹੋਗੀ। ਚੋਣ ਵਿਧੀ ਕੀ ਹੈ, ਚੋਣ ਵਿਧੀ ਚ ਇਹਨਾਂ ਕਿਹਾ ਵੀ ਜਿਹੜੇ ਅਸਾਮੀਆਂ ਲਈ ਫਾਰਮ ਫਿਲ ਕਰਨਗੇ ਬੱਚੇ, ਉਹਨਾਂ ਦਾ ਇੱਕ ਰਿਟਨ ਟੈਸਟ ਲਿਆ ਜਾਵੇਗਾ, ਓਬਜੈਕਟਿਵ ਟੈਸਟ ਲਿਆ ਜਾਵੇਗਾ, ਜਿੰਦੇ ਚੋਂ ਤੁਹਾਨੂੰ ਘੱਟੋ ਘੱਟ 40% ਨੰਬਰ ਲੈਣੇ ਜ਼ਰੂਰੀ ਨੇ। ਤੁਸੀਂ ਟਾਈਪਿੰਗ ਟੈਸਟ ਜੇਕਰ ਬੈਠਣਾ, ਕਿਤੇ 'ਚ ਬੈਠਣਾ, ਟਾਈਪਿੰਗ ਟੈਸਟ ਵਿੱਚ ਬੈਠਣਾ, ਤੁਹਾਨੂੰ 40% ਨੰਬਰ ਲੈਣੇ ਜ਼ਰੂਰੀ ਨੇ। ਫਿਰ ਤੁਹਾਡੀ ਪੰਜਾਬੀ ਐਂਡ ਇੰਗਲਿਸ਼ ਦੀ ਟਾਈਪਿੰਗ ਹੋਵੇਗੀ ਰਾਜੇ।
30 ਸ਼ਬਦ ਪਰ ਮਿੰਟ ਤੁਹਾਡੇ ਤੋਂ ਲਿਆ ਜਾਵੇਗਾ, ਠੀਕ ਹੈ। ਉਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਤਾਂ ਰਾਵੀ ਫੌਂਟ ਦੇ ਵਿੱਚ ਪੰਜਾਬੀ ਟਾਈਪਿੰਗ ਹੋਵੇਗੀ, ਠੀਕ ਹੈ। ਐਂਡ ਜੋ ਪੰਜਾਬੀ ਟਾਈਪਿੰਗ ਹੋਵੇਗੀ ਓਨਲੀ ਫॉर ਕੁਆਲੀਫਾਈਂਗ ਨੇਚਰ ਵਾਸਤੇ ਹੋਵੇਗੀ, ਇਸ ਦੀ ਕੋਈ ਮੈਰਿਟ ਨਹੀਂ ਬਣੇਗੀ। ਮੈਰਿਟ ਬਣੇਗੀ ਤੁਹਾਡੇ ਰਿਟਨ ਐਗਜ਼ਾਮ ਦੀ। ਰਿਟਨ ਐਗਜ਼ਾਮ ਚੰਗੀ ਤਰ੍ਹਾਂ ਤਿਆਰ ਕਰੋ, ਕਿਉਂਕਿ ਪੰਜਾਬ ਦੇ ਐਗਜ਼ਾਮ ਵਿੱਚ 82% ਪਲੱਸ ਮੈਰਿਟ ਜਰਨਲ ਦੀ ਜਾਂਦੀ ਹੈ। ਕੋਈ ਵੀ ਵੈਕੈਂਸੀ ਲਗਾ ਲਓ 80 ਤੋਂ 82% ਪਲੱਸ ਮੈਰਿਟ ਜਾਣੀ ਹੈ। ਅਗਰ ਤੁਸੀਂ ਜਰਨਲ ਕੈਟਾਗਰੀ ਨੂੰ ਬਿਲੋਂਗ ਕਰਦੇ ਹੋ ਤਾਂ ਘੱਟੋ ਘੱਟ 82 ਤੋਂ 83 ਨੰਬਰ 100 ਦੇ ਵਿੱਚੋਂ ਲੈਣੇ ਲੈ ਕੇ ਆਓ, ਤਾਂ ਤੁਸੀਂ ਅੱਗੇ ਫਾਈਨਲ ਮੈਰਿਟ ਵਿੱਚ ਜਾ ਸਕੋਗੇ ਨਾ। ਤਾਂ ਇਹ ਸਾਰੀਆਂ ਇਹਨਾਂ ਨੇ ਡਿਮਾਂਡਸ ਕੀਤੀਆਂ ਨੇ, ਠੀਕ ਹੈ। ਤਾਂ ਇਸ ਤੋਂ ਇਲਾਵਾ ਸਿਲੇਬਸ ਹੈ ਜੀ, ਇਹਨਾਂ ਨੇ ਮੈਂਸ਼ਨ ਨਹੀਂ ਕੀਤਾ। ਸਿਲੇਬਸ ਕਹਿੰਦੇ ਅਸੀਂ ਬਾਅਦ ਵਿੱਚ ਦੇਵਾਂਗੇ, ਤਾਂ ਸਿਲੇਬਸ ਆਪਾਂ ਨੂੰ ਆਪਣੇ ਕੋਲ ਬਾਅਦ ਵਿੱਚ ਆਵੇਗਾ ਰਾਜੇ ਨਾ। ਚਲੋ ਸਿਲੇਬਸ ਆਪਾਂ ਬਾਅਦ ਵਿੱਚ ਜਿਸ ਦਿਨ ਇਹਨਾਂ ਨੇ ਪਾਇਆ ਉਸ ਦਿਨ ਆਪਾਂ ਡਿਸਕਸ ਕਰਾਂਗੇ। ਬਟ ਹੋਣਾ ਤਾਂ ਸੇਮ ਹੀ ਪਿਛਲੇ ਸਾਲ ਵਾਂਗੂ, ਰੀਜ਼ਨਿੰਗ, ਮੈਥ, ਇੰਗਲਿਸ਼, ਪੰਜਾਬੀ, ਜੀਕੇ, ਉਸ ਤੋਂ ਇਲਾਵਾ ਕੰਪਿਊਟਰ ਹੋ ਗਿਆ, ਕਰੰਟ ਅਫੇਅਰਸ ਹੋ ਗਿਆ ਨਾ। ਤਾਂ ਇਹ ਚੀਜ਼ਾਂ ਸੇਮ ਹੋਣੀਆਂ ਨੇ, ਤੁਸੀਂ ਉਸ ਦੀ ਚੰਗੀ ਤਰ੍ਹਾਂ ਤਿਆਰੀ ਕਰ ਸਕਦੇ ਹੋ। ਇਸ ਤੋਂ ਇਲਾਵਾ ਅਗਰ ਤੁਸੀਂ ਬੈਚ ਜੁਆਇਨ ਕਰਨਾ ਚਾਹੁੰਦੇ ਹੋ, ਸਾਡੀ ਐਪਲੀਕੇਸ਼ਨ ਤੇ ਜਾ ਕੇ CBSE ਸਿੱਖਿਆ ਤੇ ਜਾ ਕੇ ਬੈਚ ਜੁਆਇਨ ਕਰ ਸਕਦੇ ਹੋ। ਬਹੁਤ ਵਧੀਆ ਇੱਕ ਫੈਕਲਟੀ ਦੁਆਰਾ ਪੜਾਇਆ ਜਾ ਰਿਹਾ, ਤਾਂ ਕਿ ਤੁਸੀਂ ਆਪਣੇ ਜੋ ਤੁਹਾਡਾ ਟਾਰਗੇਟ ਹੈ ਅਰਾਊਂਡ 90% ਨੰਬਰ ਲੈ ਕੇ ਜਾਓ, ਠੀਕ ਹੈ। 90% ਦਾ ਟਾਰਗੇਟ ਰੱਖੋਗੇ ਤਾਂ ਤੁਸੀਂ 85% ਤੱਕ ਨੰਬਰ ਲੈ ਕੇ ਜਾ ਸਕਦੇ ਹੋ, ਠੀਕ ਹੈ ਰਾਜੇ। ਤਾਂ ਬਾਕੀ ਮਿਲਦੇ ਹਾਂ ਆਪਣੀ ਕਲਾਸਿਸ ਵਿੱਚ ਨਾ। ਚਲੋ ਥੈਂਕ ਯੂ ਰਾਜੇ, ਬੈਸਟ ਆਫ ਲੱਕ। ਚਲੋ ਬਾਏ ਬਾਏ, ਤੇ ਵਧੀਆ ਪੜੋ। ਐਂਡ ਇਹੀ ਤੁਹਾਡੇ ਅੱਗੇ ਤੁਹਾਡੇ ਪੇਰੈਂਟਸ ਦੀ ਵੀ ਉਮੀਦ ਹੈ ਵੀ ਤੁਸੀਂ ਵਧੀਆ ਪੜੋਗੇ, ਵਧੀਆ ਕਰੋਗੇ ਨਾ। ਚਲੋ ਬਾਏ, ਥੈਂਕ ਯੂ।